ਉਹ ਕਹਿੰਦੇ ਨਾ ਸਸਤਾ ਰੋਵੇ ਵਾਰ-ਵਾਰ ਮਹਿੰਗਾ ਰੋਵੇ ਇੱਕ ਵਾਰ। 10 ਰੁਪਏ ਦੀ ਚੀਜ਼ ਤੁਹਾਨੂੰ 100 ਰੁਪਏ ਦੀ ਮਿਲ ਰਹੀ ਹੈ, ਤੁਹਾਨੂੰ ਠੀਕ ਕਰੂਗੀ। ਔਰ 100 ਰੁਪਏ ਚ 12% ਦਾ GST ਹੈ। ਕਿੰਨੇ ਮਿਡਲਮੈਨ ਨੇ। ਸਾਡੀ ਕੋਈ ਦਵਾਈ ਮਿੱਠੀ ਹੈ ਨਹੀਂ ਗੀ। ਆਮ ਲੋਕ ਕੀ ਗਲਤੀਆਂ ਕਰਦੇ ਆ, ਮੈਡੀਕਲ ਸਟੋਰ ਤੇ ਜਾਂਦੇ ਨੇ, ਉੱਥੇ 100-150 ਰੁਪਏ ਦੀ ਆ 80-90 ਰੁਪਏ ਦੀ ਆ 120 ਰੁਪਏ ਦੀ ਨਾ ਲੀਵਰ ਦੀ ਸਿਰਪ ਲੈ ਲੈਂਦੇ ਆ ਵੀ ਸ਼ਾਇਦ ਇਹਦੇ ਨਾਲ ਲੀਵਰ ਠੀਕ ਹੋ ਜਾਊਗਾ। ਇੱਕ ਤਾਂ ਉਹ ਪੀਣ ਚ ਮਿੱਠੀ ਹੁੰਦੀ ਆ, ਠੀਕ ਹੈ, ਉਹ ਨਿਰੀ ਚੀਨੀ ਹੁੰਦੀ ਹੈ। ਫਿਰ ਉਹਦੇ ਚ ਹੈ ਕੀ ਹੈ ਜੀ 140 ਰੁਪਏ ਚ। ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦੱਸਦਾ। ਮੰਨ ਲਓ ਤੁਸੀਂ 100 ਰੁਪਏ ਦੀ ਸ਼ੀਸ਼ੀ ਲੈ ਕੇ ਆਏ ਡਾਕਟਰ ਤੋਂ, ਮੈਡੀਕਲ ਸਟੋਰ ਤੋਂ 100 ਰੁਪਏ ਦੀ ਸ਼ੀਸ਼ੀ ਲੈ ਕੇ ਆਏ, ਕੀ ਇਲਾਜ ਹੋਏਗਾ ਇਸ ਹਾਂ। ਔਰ 100 ਰੁਪਏ ਚ 12% ਦਾ GST ਹੈ, ਬਿਲਕੁਲ ਬਚ ਗਏ 88 ਰੁਪਏ। ਉਹਦੇ ਚ 30-35 ਰੁਪਏ ਮੈਡੀਕਲ ਸਟੋਰ ਵਾਲੇ ਦੀ ਕਮਿਸ਼ਨ ਹੈ, ਬਚ ਗਏ 53 ਰੁਪਏ। ਉਸ ਦੇ ਬਾਅਦ 8 ਤੋਂ 12 ਰੁਪਏ ਦੀ ਬੋਤਲ ਹੈਗੀ ਹੈ, ਬਚ ਗਏ 40 ਰੁਪਏ। ਜਿੰਨੇ ਬਣਾਇਆ 10 ਰੁਪਏ ਉਹਨੂੰ ਵੀ ਚਾਹੀਦੇ ਹੈ। ਜਿੰਨੇ ਡਿਸਟ੍ਰੀਬਿਊਟਰ ਨੇ, ਜਿਹੜਾ C&F ਹੈ, ਜਿਹੜਾ ਉਹਦਾ ਕਿੰਨੇ ਮਿਡਲਮੈਨ ਨੇ, ਜਿਹੜਾ ਉਹਦਾ ਮੇਨ ਸਟੇਟ ਦਾ ਡਿਸਟ੍ਰੀਬਿਊਟਰ ਹੈ, 20-25 ਰੁਪਏ ਉਹ ਖਾ ਜਾਂਦੇ ਆ। ਬਿਲਕੁਲ। ਜਿਹੜੀ ਦਵਾਈ ਬਣਾਈ, ਉਹ ਜਿਹੜੀ ਲੇਬਰ ਲੱਗੀ, 10 ਰੁਪਏ ਦੀ ਚੀਜ਼ ਤੁਹਾਨੂੰ 100 ਰੁਪਏ ਦੀ ਮਿਲ ਰਹੀ ਹੈ, ਉਹ ਤੁਹਾਨੂੰ ਠੀਕ ਕਰੂਗੀ। ਸਸਤੀ ਦਵਾਈਆਂ ਦੇ ਉਹ ਕਹਿੰਦੇ ਨਾ ਸਸਤਾ ਰੋਵੇ ਵਾਰ-ਵਾਰ ਮਹਿੰਗਾ ਰੋਵੇ ਇੱਕ ਵਾਰ। ਮੈਂ ਉਹੀ ਦੇਖਿਆ ਨਾ, ਜਿਹੜੀ ਤੁਹਾਡੀ ਦਵਾਈ ਹੈ ਉਹ ਪੀਣ ਚ ਕੌੜੀ ਜ਼ਰੂਰ ਹੈ, ਪਰ ਉਹ ਮੈਂ ਹੈਰਾਨ ਆ ਉਹਦਾ ਜਿਹੜਾ ਰਿਜ਼ਲਟ ਹੈ ਨਾ, ਜ਼ਬਰਦਸਤ। ਸਾਡੀ ਕੋਈ ਦਵਾਈ ਮਿੱਠੀ ਹੈ ਨਹੀਂ ਗੀ, ਕਿਉਂਕਿ ਅਸੀਂ ਚੀਨੀ ਜਾਂ ਸੋਰਬਿਟਰੋਲ ਨਹੀਂ ਪਾਉਂਦੇ। ਜੀਨਾ ਸਿੱਖੋ ਕੰਪਨੀ ਆ, ਉਹ ਸਭ ਤੋਂ ਅਲੱਗ ਮੈਡੀਸਿਨਸ ਬਣਾਉਂਦੀ ਆ, ਜਿਹਦਾ ਲੱਖਾਂ ਲੋਕਾਂ ਦੇ ਜਿਹੜੇ ਅਸੀਂ ਰਿਵਿਊ ਦੇਖਦੇ ਹਾਂ ਬੜੇ ਪੋਜ਼ਿਟਿਵ ਹੁੰਦੇ ਨੇ, ਬੜੀਆਂ ਅਲੱਗ ਨੇ। ਇਹੋ ਜਿਹੀ ਕਿਹੜੀ ਰਿਸਰਚ ਕਰਦੇ ਹੋ ਤੁਸੀਂ, ਕਿੱਥੋਂ ਲਿਆਉਂਦੇ ਹੋ ਇਹੋ ਜਿਹੇ ਫਾਰਮੂਲੇ? ਦੇਖੋ, ਪਹਿਲੀ ਗੱਲ ਤਾਂ ਮੈਂ ਇਕੱਲਾ ਨਹੀਂਗਾ, ਮੇਰੇ ਨਾਲ 450 ਡਾਕਟਰਸ ਐਂਡ ਰਿਸਰਚਰ ਜੁੜੇ ਹੋਏ ਆ। ਸਾਡੀ ਸੰਸਥਾਨ ਦੇ ਵਿੱਚ 3000 ਇੰਪਲੋਈ ਹੈਗੇ ਆ, 3000 ਇੰਪਲੋਈ। 3000 ਇੰਪਲੋਈ ਦੀ ਰੋਟੀ ਚੱਲਦੀ ਹੈ, ਜਿੰਦੇ ਚ 1000 ਇੰਪਲੋਈ ਤੋਂ ਖਾਲੀ ਜੀਰਕਪੁਰ ਦੇ ਅੰਦਰ ਕਾਲ ਸੈਂਟਰ ਹੈ, ਜਿੰਦੇ 200 ਡਾਕਟਰ ਨੇ, ਜਿੰਦੇ ਚ ਆਯੁਰਵੈਦਿਕ ਡਾਕਟਰ, ਹੋਮਿਓਪੈਥਿਕ ਡਾਕਟਰ, ਨੈਚੁਰੋਪੈਥਿਕ ਡਾਕਟਰ, ਐਲੋਪੈਥਿਕ ਡਾਕਟਰ ਵੀ ਹੈਗੇ ਆ। ਸਾਡੇ ਪੂਰੇ ਇੰਡੀਆ ਚ 58 ਹਸਪੀਟਲ ਹੈਗੇ ਆ, 60 ਕਲੀਨਿਕ ਹੈਗੇ ਆ। ਸਾਡੇ 17 ਰਿਸਰਚ ਪੇਪਰ ਤਾਂ ਆਯੁਰਵੇਦ ਦੇ, 14 ਰਿਸਰਚ पेपर बिना किसी दवाई दे, टोटल 31 रिसर्च पेपर छप चुके हैं। पूरे भारत में हमारे 58 से अधिक हॉस्पिटल्स, 60 से अधिक क्लिनिक व डे केयर सेंटर्स हैं। पूरे भारत में 900 से अधिक आयुर्वेदिक, एलोपैथिक, होम्योपैथिक व नेचुरोपैथी डॉक्टर्स हमारे साथ जुड़े हुए हैं। भारत के हर बड़े शहर में हमारे आयुर्वेदिक हॉस्पिटल्स हैं। इनमें से मुख्य हॉस्पिटल मेरठ, दिल्ली NCR, मुंबई, लखनऊ, डेराबसी, पंचकुला और कुरुक्षेत्र में हैं। यहाँ पर किडनी फेल, लिवर फेल, कैंसर, हार्ट प्रॉब्लम, जोड़ों के दर्द, डायबिटीज, BP, शुगर, पाइल्स, फिशर व फिस्टुला और अन्य बड़ी से बड़ी बीमारियों को रिवर्स किया व सिखाया जाता है। अगर आप वीडियो में कही गई बात से सहमत हैं तो Y टाइप करें, सहमत नहीं हैं तो N टाइप करें।